ਜੀ ਮੈਨੂੰ ਇੱਕ ਗੱਲ ਦੱਸੋ, ਪੁੱਛੋ। ਇਹ ਤੁਹਾਡਾ ਇਹ ਸਾਰੇ ਕੰਮ ਐਸ ਤੋਂ ਸ਼ੁਰੂ ਕਿਉਂ ਹੁੰਦੇ ਆ? ਇਹ ਤੁਹਾਡਾ ਕੋਈ ਲੱਕੀ ਅਕਸ਼ਰ ਕੀ ਹੈਗਾ ਮਤਲਬ? ਬਈ ਸੋਹਣੀਏ, ਐਸ ਤੋਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ। ਉਹ ਕਿਵੇਂ? ਉਹ ਇਸ ਤਰ੍ਹਾਂ, ਬਈ ਦੇਖ, ਐਸ ਤੋਂ ਸਮੇਂ, ਐਸ ਤੋਂ ਸੂਰਜ, ਐਸ ਤੋਂ ਸਵੇਰਾ, ਐਸ ਤੋਂ ਸ਼ਾਮ, ਤੇ ਹੋਰ ਦੇਖ, ਐਸ ਤੋਂ ਸਗਾਈ, ਐਸ ਤੋਂ ਸ਼ਾਦੀ, ਉਹ ਐਸ ਤੋਂ ਸਹੁਰਾ, ਤੇ ਐਸ ਤੋਂ ਸੱਸ, ਐਸ ਤੋਂ ਸਾਲਾ, ਐਸ ਤੋਂ ਸਾਲੀ। ਅੱਛਾ, ਤੇ ਜੇ ਇਹ ਸਾਰੇ ਇਕੱਠੇ ਹੋ ਕੇ ਘਰ ਆ ਜਾਣ ਤੇ ਐਸ ਤੋਂ ਸਿਆਪਾ। ਹਾਏ ਜਾਨੂ, ਅੱਜ ਤੇ ਤੂੰ ਬੜੀ ਸੋਹਣੀ ਲੱਗ ਰਹੀ ਹੈ। ਅੱਛਾ ਜੀ, ਏ ਪਟਾਕਾ ਇੱਕਦਮ ਫਸਟ ਕਲਾਸ, ਮੇਰਾ ਜੀ ਕਰਦਾ ਏ। ਹਾਏ ਕੀ ਕਰਦਾ ਤੁਹਾਡਾ? ਓਏ ਕੀ ਦੱਸਾਂ, ਅੱਜ ਮੇਰਾ ਦਿਲ ਕਰਦਾ ਏ ਕਿ ਪੁੱਛਣਾ। ਦੱਸੋ ਨਾ, ਕੀ ਦਿਲ ਕਰਦਾ ਤੁਹਾਡਾ? ਮੇਰਾ ਦਿਲ ਕਰਦਾ ਏ ਕਿ ਤੇਰੀ ਜ਼ੁਲਫਾਂ ਦੇ ਸਾਏ ਵਿੱਚ ਸੋ ਜਾਵਾਂ। ਪਿੱਛੇ ਜਿਹੇ ਜੋ ਕੁੰਗਰ ਸੀਗੇ ਕੀ ਹੈ? ਰੱਜ ਕੇ ਸੋਹਣੀ ਲੱਗਣੀ ਹੈ। ਤੁਸੀਂ ਕਿਉਂ ਇੱਦਾਂ ਕਰ? ਮੈਨੂੰ ਦੱਸੋ ਪਹਿਲੇ ਮੈਂ ਤੁਹਾਨੂੰ ਕਿੰਨੀ ਸੋਹਣੀ ਲੱਗਦੀ ਹਾਂ। ਨਹੀਂ ਤੁਸੀਂ ਮੈਨੂੰ ਦੱਸੋ ਨਾ, ਮੈਂ ਤੁਹਾਨੂੰ ਕਿੰਨੀ ਸੋਹਣੀ ਲੱਗਦੀ ਹਾਂ। ਤੇ ਫਿਰ ਸੋਹਣ, ਤੂੰ ਮੈਨੂੰ ਇੰਨੀ ਸੋਹਣੀ ਲੱਗਣੀ ਹੈ ਉਹ ਜਿਵੇਂ ਕੁੱਤੇ ਨੂੰ ਇੱਟ। ਜੀ ਮੈਨੂੰ ਇੱਕ ਗੱਲ ਦੱਸੋ। ਪੁੱਛੋ। ਤੁਹਾਨੂੰ ਪਤਾ ਕੀ ਹੈ? ਇਹ ਮਿਰਚ ਹੈ, ਹੋਰ ਕੀ ਹੈ? ਤੁਹਾਨੂੰ ਪਤਾ ਕਦੋਂ ਲੱਗਦੀ ਹੈ? ਬਈ ਦੇਖ, ਵੈਸੇ ਤੇ ਇਹਦਾ ਇੱਕ ਟਾਈਮ ਹੁੰਦਾ, ਪਰ ਜਨਾਨੀਆਂ ਨੂੰ ਮਤਲਬ ਇਹ ਕਿ ਜਨਾਨੀਆਂ ਨੂੰ ਜਦੋਂ ਕੋਈ ਸੱਚੀ ਗੱਲ ਕਹਿ ਦਈਏ ਉਦੋਂ ਹੀ ਲੱਗ ਜਾਂਦੀ ਹੈ।